खराद दिया समय बड़ा अच्छा, हूँ भी मैं खराद का कम कर लेना, बैटरी का कम किया, क्लच प्लेटा का कम किया, यानी मैं मार्केट च भी मशहूर हूँ दाणा छोटा जहा होना। अच्छा मैं किसी ने दाणा कह, किसी ने छलेडा कहना, किसी ने छोटा कहना, तो कहने तेन मैं गौर ना क्यों वेख रहा, मैं क्यों वेख रहा, कहना तू जो आंदा हों दुकान से, मैं दुकान पर खड़े होना, तू कोई आइटम सुनानी है भी तंग करना, तो मैं तेन क्या एक बार खिजे आया सा, मैं चल दौड़ जाए था, सुबह सुबह का टाइम है तू आ के सताउन लग पे, चल दौड़ मैं मारांगा तेन, कहना तू मैनू कहा कि भाजी अज तुम मैं नहीं वेख रहे, कल तुम मैं टिकट लैके वेखना, तो मैनू मेरे जहन च भी नहीं गल उस बंद याद से, ठीक है, उन्हें कहा कि अज वेख ला, मैं छेवा दिन हो गया टिकट लैके तेन वेख रहा, अद्धा किलो मिठाई उन्हें उधार ली उस बंदे को, वह खा ली नाल दूसरे बंद ने भी खवाती, तो हूँ जो पैसे देने से ना तो वो दुकान को लंगड़ा बन के लंघ रहे हैं। दुकानदार कहता वह बाले कहता मैं तेन पछाण लिया, क्या पछाण लिया तो अद्धा किलो और दे दे। अच्छा सखावत साहब, माशाल्लाह अल्लाह पाक ने इतनी इज्जत दी, इतना नाम तुसी कमाया और अपने मुल्क का नाम पूरी दुनिया से रोशन किया, क्या बचपन च इस गल का पता सी कि मैं एक बहुत बड़ा फनकार बनागा, या बिल्कुल नहीं सी ए जेहन च, या इस काम वाल आन का जेहन च नहीं सी? बिल्कुल हसन भाई, बिल्कुल आन का ही जेहन च नहीं सी। अच्छा, क्योंकि मैं खराद का कम करता सा, स्कूलों जो बागी हुए फिल्म वेखन का शौक है, लेकिन ये नहीं सोच के भी अज इतने तक पहुंच जाएंगे, मालिक साड़ी भी कोई बाह फड़ ले, खरादिया समय बड़ा अच्छा, हूँ भी मैं खराद का कम कर लेना, बैटरी का कम किया, क्लच प्लेटा का कम किया, यानी मैं मार्केट च भी मशहूर हूँ दाणा छोटा जहा होना। अच्छा, मैं किसी ने दाणा कह, किसी ने छलेडा कहना, किसी ने छोटा कहना, यो जी मेरे नाम होंगे, क्योंकि फुर्तीली सी तुहाडे काम चो अज भी माशाल्लाह। दुकान तो मैं लंघ रहा तो मैं छेड़ता हुंदा सा किसी ना किसी ने। अच्छा, एक बड़ा अच्छा वाक्य है, नाच सिनेमे जिवें रोज़े जो अपना ड्रामा करता हुंदा सी, तुहानू पता ही जी जी फैसला हर साल, एक बंदा आके ड्रामा वेख रहा रोज, उन्हें बहना हजार की टिकट लैके, 1500 की टिकट लैके फ्रंट से बहना, तो उन्हें मेरे वाल वेखना तो खुश होना, चौथे पंजवें दिन वह है तो साढ़ा मतलब जो तो मैं लारी एडा ही काम कर रहा उतनी उन्होंने दुकान से इलैक्ट्रीशियन, ठीक है, वह हूँ एक दिन पिछे आए तसलीम अब्बास के नाल, महलेदारी भी सी साढ़े पिछे आ गए, मिले मैंने आ गए, हाँ भी सुना भी की हाल है, ठीक है, सखावत पप्पू वह भी मतलब मार्केट से भी उदो छोटा ही तो पप्पू ही कहें सरदा, वह कहता यार तो वेखी जा रहा मेरे, तो मैं थोड़ा जहा ना शर्मिंदा हो, मैं पता नहीं वह वेला याद आ रहा इन्हों, तो मैंने जफ्फी पाई कहना यार तेन मैं ड्रामा वेख ला पंजा छेवें दिन, मैं भाजी मैं रोज़ वेखना तुम बैठे होंगे, तो मैं कहें पछाने कहें, हाँ मैं भाजी तुम इलैक्ट्रीशियन वह नुक्कर से दुकान दिस मार्केट से, कहता आहो आहो आहो, तो कहें तेन मैं गौर ना क्यों वेख रहा, मैं क्यों वेख रहा, कहना तू जो आंदा हों दुकान पर, मैं दुकान पर खड़े होना, तू कोई आइटम सुनानी है भी तंग करना, तो मैं तेन क्या एक बार खिजे आया सा, मैं चल दौड़ जाए था, सुबह सुबह का टाइम है तू आ के सताउन लग पे, चल दौड़ मैं मारांगा तेन, कहना तू मैनू कहा कि भाजी अज तुम मैं नहीं वेख रहे, कल तुम मैं टिकट लैके वेखना, तो मैं मेरे जहन च भी नहीं गल उस बंद याद से, ठीक है, उन्हें कहा कि अज वेख ला, मैं छेवा दिन हो गया टिकट लैके तेन वेख रहा, मैनू यही कहना गल याद आ रही है, तो मैं हैराना यार बहुत अच्छो उस बंद याद कि मेरे को गल हुई महल च ना बहुत ज्यादा शरारती लोग सन, बड़ी शरारत होंगे सर, जुगत बहुत होंगी, हाँ इन शरारत इन जुगतों के और तुम नुमाया सो और अज भी नुमाया उस महल च, ये की खास वजह सी? ये हसन भाई कोई दुआ ही है, कोई व्ड्या कोई पता नहीं कोई नदानी च कोई ऐसी नेकी कर बैठा। अच्छा, जी कोई मालिक न पसंद आ गई या माँ प्यो को तो थोड़ा जी मेरे तो राजी हो गए, उन्होंने दुआ देती, कोई उन्होंने असर है, या देखने वाले की कोई ऐसी चाहत मिली तो उन्होंने दुआ कम कर गई, वरना मेरे पल कुछ भी नहीं, मेरे तो बहुत चंगा करने वाले बैठे हूँ भी मेरे महल च बहुत माशाल्लाह हाजिर जवाब हाजिर दुआ महल दिस तरह कोई गल जुगत कोई चिदा चिदा अगर कोई इसलिए जेन चो वो नचा अपना, हाँ जी वो भी बचपन गुजरिया साडा, भरा है बड़ा प्यारा, तो वह एक जगह तो नाश्ता करता हूँ उधार। अच्छा अच्छा, हूँ महल की गल नाश्ता कर रहा, तो अठ दिन करता रहा पैसे नहीं दते, तो हूँ फिर उठाया सुबह, वो तंदूर वाला सी भार रखा। अच्छा, बहुत हो गया वो तंदूर ला रहा, तो मुस्तफा कुरैशी का फैन से
अच्छा काली कमीज ते चिट्टी चादर उन्हें बननी। हाँ उते इत्थे मफरल बन के ते रोटी उन्हें इंज लाउणी ते जे किसी ने कहना पा रखे ऐ दो रोटियां लाई ते इंज दिल वेखणा मुस्तफा कुरैशी वांगू हाई स्पीड दी टर्न उन्हें देनी। अच्छा ठीक है ते फिर उन्हें कहना किन्नियां लाउणियां हुण नज्जा उहदे कोल उधार खा रहा नाश्ता मैं ते नज्जा असीं दोवें आ रहे ते हुण ਉਹ ਬੰਦਾ ਤਪਿਆ ਬੇਟਾ ਕਹਿੰਦਾ ਅੱਜ ਨਜ਼ਰ ਆ ਰਿਹਾ ਅੱਜ ਮੈਂ ਵੇਖ ਲਾਂਗੇ। ਅੱਛਾ ਇਹ 8 ਦਿਨ ਹੋ ਗਏ ਲਾ ਰਹੇ ਮੈਨੂੰ ਪੈਸੇ ਨਹੀਂ ਦੇ ਰਹੇ ਤਾਂ ਉਹਨੂੰ ਕਹਿੰਦਾ ਨਜ਼ਰ ਅੱਜ ਪੈਸੇ ਦੇਂਗਾ ਤਾਂ ਇੱਥੋਂ ਜਾਏਗਾ ਅੱਜ ਤੈਨੂੰ ਮੈਥੋਂ ਹਿੱਲਣ ਨਹੀਂ ਦੇਣਾ ਹੁਣ ਅਤਾਈ ਗੁੱਸੇ ਹੋ ਗਿਆ ਅਤੇ ਨਜ਼ਰ ਹੁਣ ਅੱਗੇ ਸੁੱਤਾ ਉੱਠਿਆ ਵਾਲ ਵਿਖਰੇ ਨੇ ਇੰਜ ਵੇਖ ਰਿਹਾ ਕਹਿੰਦਾ ਉਹ ਭਾ ਰੱਖਿਆ ਸੁਬਹਾ ਸੁਬਹਾ ਆਰਾਮ ਨਾ ਬਈ ਐਵੇਂ ਮੈਨੂੰ ਨਾਸ਼ਤਾ ਨਾ ਕਰਾ ਬਈ। ਕਹਿੰਦਾ ਮੈਨੂੰ ਹੋਰ ਨਾ ਕਰਾ ਬਈ। ਅੱਛਾ ਇਹਦੀ ਗੱਲ ਵੀ ਕੁਝ ਜਲੇਬੀਆਂ ਲੈ ਕੇ ਲਤੀਫਾ ਵੀ ਉਹ ਵੀ ਸੱਚਾ ਵਾਕਿਆ ਮੇਰੀ ਫੁੱਫੀ ਦਾ ਬੇਟਾ ਸੀ ਭਾ ਬਾਲਾ। ਅੱਛਾ ਅੱਛਾ ਇਕਬਾਲ ਫੈਸਲਾਬਾਦੀ ਆਪਣਾ ਨਾਂ ਉਹਨੇ ਆਪੇ ਰੱਖਿਆ ਸੀ। ਗੁੱਡ ਠੀਕ ਹੈ ਠੀਕ ਹੈ ਤੇ ਉਹ ਫਾਈਟਰ ਵੀ ਰਿਹਾ ਇੱਥੇ ਚਾਈਨਾ ਸਾਹਿਬ ਦੇ ਸ਼ਹੀਦ ਸੀ। ਹਾਂ ਮੈਂ ਜਾਣਦਾ ਬਿਲਕੁਲ ਬਾਬਾ ਬੱਬੂ ਤੇ ਦੋਵੇਂ ਜਿਹੜਾ ਮੇਰਾ ਵੱਡਾ ਭਾਈ ਤੇ ਇਕਬਾਲ ਭਾਈ ਬਾਡੀ ਬਿਲਡਰ ਔਰ ਮਾਸ਼ਾਅੱਲਾ ਬੜੇ ਜਣੇ ਜਵਾਨ ਤੇ ਇਹ ਇਹਦਾ ਵਾਕਿਆ ਵੀ ਸਫੇਦ ਮਤਲਬ ਰੰਗ ਪੇਂਟ ਦਾ ਕੰਮ ਵੀ ਕਰਦੇ ਮੇਰੇ ਵਾਲਦ ਸਾਹਿਬ ਵੀ ਉਹੀ ਕਰਦੇ ਸਨ। ਜੀ ਜੀ ਠੀਕ ਹੈ ਵੱਡਾ ਭਾਈ ਵੀ ਉਹ ਕਰਦਾ ਮੈਂ ਵੀ ਕਰਦਾ ਰਿਹਾ ਠੀਕ ਹੈ ਉਹ ਹੁਣ ਇਹੀ ਕੰਮ ਕਰਦਾ ਸੀ ਅਤੇ ਉਹ ਕੰਮ ਕਰਦਿਆਂ ਕਰਦਿਆਂ ਕਿਤੇ ਉਹਨੂੰ ਅੱਧਾ ਕਿਲੋ ਮਿਠਾਈ ਉਹਨੇ ਉਧਾਰ ਲਈ ਉਹ ਬੰਦੇ ਕੋਲੋਂ ਉਹ ਖਾ ਲਈ ਨਾਲ ਦੂਸਰੇ ਬੰਦੇ ਨੂੰ ਵੀ ਖਵਾ ਦਿੱਤੀ ਅਤੇ ਹੁਣ ਜਦੋਂ ਉਹਦੇ ਪੈਸੇ ਦੇਣੇ ਸੀ ਨਾ ਅਤੇ ਉਹਦੀ ਦੁਕਾਨ ਕੋਲ ਲੰਗੜਾ ਬਣ ਕੇ ਲੰਘ ਰਿਹਾ ਵੇਖੋ ਦੁਕਾਨਦਾਰ ਕਹਿੰਦਾ ਉਹ ਬਾਲਿਆ ਕਹਿੰਦਾ ਮੈਂ ਤੈਨੂੰ ਪਛਾਣ ਲਿਆ ਕਹਿੰਦਾ ਪਛਾਣ ਲਿਆ ਤੇ ਅੱਧਾ ਕਿਲੋ ਹੋਰ ਦੇ ਦੇ। ਬਹੁਤ ਅੱਛੇ ਇਹ ਉਹ ਸੱਚੀ ਮੁੱਚੀ ਦੀ ਮਤਲਬ ਯੁੱਗ ਅਤੇ ਸੱਚੀ ਮੁੱਚੀ ਦਾ ਵਾਕਿਆ ਸਾਡੇ ਕੋਲ ਭੋਲਾ ਸੀ ਭਾ ਭੋਲਾ ਜਹਾਜ਼ ਹੋ ਗਿਆ ਨਸ਼ਈ ਹਿਰਵਨ ਪੀਣ ਲੱਗ ਪਿਆ ਅਤੇ ਬਰੀਕ ਆਦਮੀ ਉਹਦੀ ਵਾਲਦਾ ਫੌਤ ਹੋ ਗਈ ਅਤੇ ਹੁਣ ਪਤਾ ਨਹੀਂ ਆਪ ਕੋਲ ਸਮਾਨ ਲੈਣ ਚਲਾ ਗਿਆ ਫੁੱਲ ਜਾਂ ਹਾਰ ਜਾਂ ਕਿੱਥੇ ਚਲਾ ਗਿਆ ਅਤੇ ਉਹ ਵੇਟ ਕਰ ਰਹੇ ਨੇ ਕਿ ਪੁੱਤਰ ਆਏਗਾ ਤਾਂ ਮਾਂ ਨੂੰ ਲੈ ਕੇ ਜਾਣਾ ਉਹ ਆਇਆ ਕੋਈ ਅੱਧੇ ਘੰਟੇ ਬਾਅਦ ਚੁੱਕਿਆ ਜਨਾ ਭੋਲਿਆ ਕਿੱਥੇ ਸੀ ਤੈਨੂੰ ਉਡੀਕ ਦੇ ਰਹੇ ਅੰਮੀ ਨੂੰ ਲੈ ਕੇ ਜਾਣਾ ਗਦਰ ਲੈ ਜਾਂਦੇ ਮੈਂ ਕਿਉਂ ਕਬਰ ਦੀ ਚਾਬੀ ਸੀ ਕਹਿੰਦੇ ਤੁਸੀਂ ਲੈ ਜਾਂਦੇ ਮੈਂ ਕੌਣ ਸੀ ਸੋਣਾ ਸੀ ਇਹ ਆਮ ਰੂਟੀਨ ਦੀ ਗੱਲਾਂ ਨੇ ਉੱਤੇ ਜਿਹੜੀ ਆ ਹੁਣ ਬਾਬਾ ਇੱਕ ਚਾਚਾ ਆਬਾਦ ਸੀ ਸਾਡੇ ਰੇਹੜੀ ਲਾਉਂਦਾ ਸੀ। ਅੱਛਾ ਠੀਕ ਹੈ ਉਹਨੇ ਸਾਰੀ ਜ਼ਿੰਦਗੀ ਅਸੀਂ ਜਦੋਂ ਹੋਸ ਸੰਭਾਲੀ ਨਾ ਅਤੇ ਵੱਡੇ ਹੋਣ ਤੱਕ ਦੇਖਿਆ ਕਿ ਉਹ ਗੰਢੇਰੀਆਂ ਵੇਚ ਰਿਹਾ। ਅੱਛਾ ਹੋਰ ਕੋਈ ਸੌਦਾ ਹੀ ਨਹੀਂ ਉਹਨੇ ਲਾਇਆ। ਅੱਛਾ ਗੰਢੇਰੀ ਪੇੜੇ ਗੰਢੇਰੀ ਪੇੜੇ ਗੰਢੇਰੀ ਪੇੜੇ ਇਹੀ ਉਹਦੀ ਆਵਾਜ਼ ਹੁੰਦੀ ਸੀ। ਠੀਕ ਹੈ ਇੱਕ ਵਾਰੀ ਉਹਨੂੰ ਮਰੂੰਡਾ ਲਵਾ ਤਾ ਤੇ ਉਹਨੇ ਉਹ 'ਚ ਵੀ ਕਹਿਤਾ ਮਰੂੰਡਾ ਲਓ ਨਾਲ ਪੇੜੇ ਵੀ ਲਓ ਪੱਕ ਹੋਇਆ ਗੰਢੇਰੀਆਂ ਪੇੜੇ ਉਹ ਕਹਿਣਾ ਪੈਣਾ। ਠੀਕ ਹੈ ਜੀ ਹੁਣ ਸੂਦਾ ਸਾਡਾ ਦੋਸਤ ਹੈ ਮੇਰਾ ਬਚਪਨ ਦਾ ਰਿਕਸ਼ਾ ਚਲਾਉਂਦਾ ਚਾਚਾ ਸੂਦਾ। ਠੀਕ ਹੈ ਸੂਦਾ ਰਿਕਸ਼ੇ ਵਾਲਾ ਮੈਂ ਰੋਲ ਵੀ ਕੀਤਾ ਆਪਣੇ ਚੈਨਲ 'ਤੇ ਯੂਟਿਊਬ ਚੈਨਲ ਦੇ ਉਹਦੇ ਉੱਤੇ ਉਹ ਹੁਣ ਲੰਘ ਰਿਹਾ ਹੁਣ ਉਹ ਚਾਚਾ ਰੇਹੜੀ ਵਾਲਾ। ਠੀਕ ਹੈ ਉਹਦਾ ਹੁਣ ਪੇੜੇ ਉਹਦਾ ਬਣਾ ਲਿਆ ਅਸੀਂ ਕਿ ਪੇੜੇ ਹੀ ਵੇਚਦਾ ਮੇਰੇ ਕੋਲ ਫਲਾਣੀ ਚੀਜ਼ ਵੀ ਹੋਵੇ ਤਾਂ ਕਹਿੰਦਾ ਉਹ ਲਓ ਨਾਲ ਪੇੜੇ ਵੀ ਲਓ ਉਹ ਲਓ ਪੇੜੇ ਵੀ ਲਓ ਇਹ ਅਸੀਂ ਆਪਸ 'ਚ ਬਣਾਇਆ ਹੁਣ ਉਹ ਸਾਈਕਲ ਸਾਈਕਲ ਲੈ ਕੇ ਆ ਰਿਹਾ ਅਤੇ ਉਹਨੂੰ ਕਹਿੰਦਾ ਚਾਚਾ ਪੇੜੇ ਅਗਰ ਰੇਹੜੀ ਪੇੜੇ ਪਰੇ ਕਰੀ ਮੈਂ ਸਾਈਕਲ ਪੇੜੇ ਲੰਘਾਉਣਾ ਉਹ ਕਹਿੰਦਾ ਤੂੰ ਬਕਵਾਸ ਪੇੜੇ ਕਰ ਲੈਂਦੇ ਆ ਮੈਂ ਤੇਰੇ ਅੱਬੇ ਪੇੜੇ ਨੂੰ ਸ਼ਿਕਾਇਤ ਲਾਈ ਨਾ ਉਹਨੇ ਤੇਰੇ ਚੰਡ ਪੇੜੇ ਮਾਰਨੇ ਤੇ ਤੂੰ ਰੋਂਦੇ ਪੇੜੇ ਮੇਰੇ ਕੋਲ ਆਉਣਾ ਸੱਚੀ ਮੁੱਚੀ ਦੀਆਂ ਗੱਲਾਂ ਨੇ ਜਿਹੜੀਆਂ ਉੱਥੇ ਚੱਲਦੀਆਂ ਹੁਣ ਤੱਕ ਵੀ ਕਈ ਐਸੇ ਜੀ ਨੇ ਜਿਹਨਾਂ ਨਾਲ ਰੂਹਦਾਰੀ ਹੁੰਦੀ ਗੱਲ ਫਸ ਜਾਂਦੀ ਤੇ ਉਹ ਬੜਾ ਮਜ਼ਾ ਆਉਂਦਾ ਫਿਰ ਲੇਕਿਨ ਉਹ ਹੁਣ ਉਹ ਗੱਲਾਂ ਨਹੀਂ ਰਹੀਆਂ ਉਹ ਗੱਲਾਂ ਨਹੀਂ ਰਹੀਆਂ ਜਿਸ ਤਰ੍ਹਾਂ ਪਹਿਲੇ ਹੀ ਜਾਂ ਫਿਰ ਅਸੀਂ ਉਸ ਟਾਈਮ 'ਚ ਅੱਗੇ ਆ ਗਏ ਬਈ ਹੁੰਦਾ ਵਕਤ ਮਤਲਬ ਇੱਕ ਦੌਰ ਸੀ ਸਾਨੂੰ ਗਰਮੀ ਲੱਗਦੀ ਨਹੀਂ ਸੀ ਹੁੰਦੀ ਠੀਕ ਹੈ ਅਤੇ ਹੁਣ ਗਰਮੀ ਇੰਨੀ ਲੱਗਦੀ ਹੈ ਫਿਰ ਹੁਣ ਮੈਂ ਆਪਣੇ ਤੌਰ 'ਤੇ ਜਿਹੜਾ ਸੋਚਿਆ ਨਾ ਉਹ ਇਹ ਵੇ ਕਿ ਜਿਹੜਾ ਹੁਣ ਸਾਡੀ ਏਜ 'ਚ ਨੇ ਉਹਨੂੰ ਨਹੀਂ ਲੱਗ ਰਹੀ ਗਰਮੀ ਬਸ ਉਦੋਂ ਜਦੋਂ ਸਾਨੂੰ ਨਹੀਂ ਸੀ ਲੱਗਦੀ ਉਸ ਉਮਰ 'ਚ ਜਿਹੜਾ ਹੁਣ ਉਹਨੂੰ ਨਹੀਂ ਲੱਗਦੀ ਉਹ ਵੀ ਉਂਜੀ ਫਿਰ ਰਹੇ ਨੇ ਬੱਚੇ ਮੈਂ ਵੇਖਣਾ ਬਿਲਕੁਲ ਉਹ ਸਿਆਣੇ ਕਹਿੰਦੇ ਨੇ ਨਾ ਕਿ ਵਕਤ ਨਹੀਂ ਲੰਘਦਾ ਇਨਸਾਨ ਵਕਤ ਦੇ ਵਿੱਚੋਂ ਮਾਸੜ ਵਲੈਤੀ ਮਤਲਬ ਤਾਇਆ ਲੱਗਦਾ ਸੀ ਉਹਨਾਂ ਦਾ ਕੋਈ ਸਹੁਰਾ
ਉਹ ਬਾਬੇ ਨੂੰ ਨਜ਼ਰ ਨਹੀਂ ਸੀ ਆਉਂਦਾ, ਅੱਖਾਂ ਉਹਨਾਂ ਦੀਆਂ ਬਲੈਂਡ ਹੋ ਗਈਆਂ ਸਨ। ਉਸ ਦੌਰ 'ਚ ਬਚਪਨ 'ਚ ਅੱਖਾਂ ਬਣਾਉਣੀਆਂ ਬੜਾ ਕੰਮ ਸੀ ਉਦੋਂ, ਅਤੇ ਹੁਣ ਤਾਂ ਮਾਸ਼ਾਅੱਲਾ ਬੜਾ ਚੀਜ਼ ਹੋ ਗਈ। ਅਤੇ ਉਹਦੀ ਜੇਬ 'ਚ ਮਰਿਆ ਚੂਹਾ ਪਾਤਾ ਸੀ, ਚੂਹਾ ਮਰਿਆ ਮੁਹੱਲੇ 'ਚ ਪਿਆ, ਬੱਚਿਆਂ ਦੀ ਖੇਡ ਬਣ ਜਾਂਦੀ, ਧਾਗਾ ਬਣ ਕੇ ਕਮਾਈ ਫਿਰ ਉਹ ਕਿਤੇ ਮੈਂ ਉਹਦੀ ਜੇਬ 'ਚ ਪਾਤਾ ਨਹੀਂ ਕਰੀ। ਠੀਕ ਹੈ, ਉਹਨੇ ਹੱਥ ਪਾਇਆ ਤਾਂ ਕਿਹਾ ਨਰਮ ਨਰਮ ਕੀ ਲੱਗਣ ਡਿਆ। ਫਿਰ ਅਸੀਂ ਚਾਰ ਦੋਸਤ ਹੁੰਦੇ ਸੀ, ਬਿੱਲਾ, ਰਿਆਜ਼, ਸੂਦਾ ਅਤੇ ਮੈਂ। ਇੱਕ ਸਾਡਾ ਕਜ਼ਨ ਸੀ ਮੇਰੇ ਤਾਏ ਦਾ ਬੇਟਾ ਸ਼ਰਾਫਤ, ਉਹ ਖੈਰ ਜਿੰਨਾ ਸ਼ਰਾਰਤਾਂ ਦੇ ਸਾਡੇ ਨਾਲ ਨਹੀਂ ਸੀ ਹੁੰਦਾ, ਹੁਣ ਜੋ ਸਾਡਾ ਉਹ ਵੀ ਪੰਜ ਬੰਦਿਆਂ ਦਾ ਦੋਸਤ ਚਾਰ, ਇਹ ਚਾਰ ਤਾਂ ਅਸੀਂ ਪੱਕੇ ਹੁੰਦੇ ਸੀ। ਅਤੇ ਸਾਡੇ ਜਿਹਨੇ ਸ਼ਿਕਾਇਤ ਆਉਣੀ ਨਾ, ਜਿਹਨੂੰ ਤੰਗ ਕੀਤਾ, ਤਾਂ ਉਹਨੇ ਸਾਡਾ ਨਾਂ ਨਹੀਂ ਲੈਣਾ, ਸਾਡੇ ਵਾਲਦਾਂ ਦੇ ਨਾਂ ਲੈਂਦੇ ਸਨ। ਅੱਛਾ, ਠੀਕ ਹੈ ਠੀਕ ਹੈ। ਮੇਰੇ ਪਿਓ ਨੂੰ ਸੋਮੀ ਕਹਿੰਦੇ ਸਨ, ਉਹਨੇ ਸੋਮੀ ਦਾ ਮੁੰਡਾ, ਅਖਤਰ ਦਾ ਮੁੰਡਾ, ਸ਼ੀਰੀ ਦਾ ਮੁੰਡਾ ਅਤੇ ਆਪਣਾ ਮਨਜ਼ੂਰ ਦਾ ਮੁੰਡਾ, ਇਹ ਚਾਰ ਨੇ, ਇਹ ਚਾਰ ਹੀ ਨਹਿਸ਼ ਨੇ। ਠੀਕ ਹੈ, ਇੱਕ ਨੇ ਵੀ ਸ਼ਰਾਰਤ ਕੀਤੀ ਤਾਂ ਚਾਰਾਂ ਦੇ ਪੈਣ, ਅਤੇ ਸਾਡੇ 'ਚ ਮਾਰ ਜ਼ਿਆਦਾ ਪੈਂਦੀ ਨਹੀਂ ਸੀ ਉਹਨੂੰ ਬਿੱਲੇ ਨੂੰ। ਅੱਛਾ, ਅਸੀਂ ਨਿਕਲ ਜਾਣਾ ਅਤੇ ਉਹਨੇ ਫਸ ਜਾਣਾ, ਬਹੁਤ ਹੋ ਗਿਆ ਉਹ ਵੀ ਸਾਡਾ ਦੋਸਤ। ਅੱਲਾ ਜ਼ਿੰਦਗੀ ਦਾ ਮੇਰੇ ਆਸ ਹੈ ਸੌਦਾ ਅਤੇ ਮੈਂ। ਠੀਕ ਹੈ, ਅਤੇ ਉਹ ਬਿੱਲਾ ਜਿਹੜਾ ਉਹ ਫੌਤ ਹੋ ਗਿਆ ਸਾਡੇ 'ਚ, ਸ਼ਰਾਰਤ ਅਸੀਂ ਕਰਨੀ, ਮਾਰ ਉਹਨੂੰ ਕਹਿ, ਇਹ ਸਿਲਸਿਲਾ ਚੱਲਦਾ ਹੁੰਦਾ ਸੀ। ਇਹ ਪੱਕੇ ਜੋਟੀਦਾਰ, ਅਸੀਂ ਫਿਲਮਾਂ ਬੜੀਆਂ ਦੇਖਣੀਆਂ। ਅੱਛਾ, ਠੀਕ ਹੈ। ਉਦੋਂ ਮੈਨੂੰ ਯਾਦ, 4 ਰੁਪਏ ਦੀ ਕਿ 3 ਰੁਪਏ ਦੀ ਥਰਡ ਦੀ ਟਿਕਟ ਹੁੰਦੀ ਸੀ, ਅਤੇ ਥਰਡ ਦੀ ਟਿਕਟ ਦੇ ਪੈਸੇ ਇਕੱਠੇ ਕਰਨ ਲਈ ਅਸੀਂ ਮੁਹੱਲਿਆਂ 'ਚ ਸੌਦੇ ਢੋਣੇ। ਅੱਛਾ, ਕਿਸੇ ਨੂੰ ਕਹਿਣਾ ਸੌਦਾ ਮੰਗਾਉਣਾ, ਉਹਨੇ ਮੰਗਾਉਣਾ, ਉਹਨੇ 4 ਨੇ 8 ਨੇ ਵਿੱਚੋਂ ਚੱਲ ਰੱਖ ਲਓ ਤੁਸੀਂ, ਠੀਕ, ਜਿਹੜੇ ਬਚਣੇ ਰੱਖ ਲਓ ਤੁਸੀਂ, ਠੀਕ। ਅਤੇ ਕਈਆਂ ਦੇ ਸੌਦੇ ਜ਼ਿਆਦਾ ਹੁੰਦੇ ਸੀ, ਉਹ 'ਚ ਸੌਦਾ ਵੀ ਘੱਟ ਲੈ ਆਉਣਾ, ਜ਼ਿੰਦਗੀ ਸਿੱਧਾ ਹੀ ਇੱਕੋ ਹੀ ਸੌਦੇ ਟਿਕਟ ਤਾਂ ਪੈ ਨਹੀਂ। ਹਾਂ, ਸਾਡੀ ਇੱਕ ਤਾਈ ਸੀ, ਅੱਲਾ ਜਿਹਨਾਂ ਨੇ ਸਹੀ ਕਰੇ, ਤਾਈ ਨੈਤਾ, ਬਾਬੇ ਸਰਦਾਰਾ ਸਾਡਾ ਤਾਇਆ ਸੀ, ਉਹਨਾਂ ਦੀ ਬੇਗਮ, ਉਹਨਾਂ ਨੇ ਮਿਰਚਾਂ ਮੰਗਵਾਈਆਂ ਮੇਰੇ ਕੋਲ। ਅੱਛਾ, ਰੁਪਏ ਦੀਆਂ ਮਿਰਚਾਂ ਮੰਗਵਾਈਆਂ, ਮੈਂ ਲੈਣ ਗਿਆ ਅਤੇ ਉਹਨਾਂ ਨੇ ਆਪ ਹੀ ਦੁਕਾਨ ਛੋਟੀ ਜਿਹੀ ਬਣਾਈ ਸੀ। ਅੱਛਾ, ਉਹ ਮੈਂ ਰੁਪਏ ਦੀਆਂ ਮਿਰਚਾਂ ਲੈਣ ਗਿਆ, ਉਹਨੂੰ ਮੈਂ ਕਿਹਾ 12 ਆਨੇ ਦੀਆਂ ਦੇ ਦੇ। ਅੱਛਾ, ਉਹ ਬਾਬੇ ਨੇ 12 ਆਨੇ ਦੀਆਂ ਮਿਰਚਾਂ ਦਿੱਤੀਆਂ, 4 ਨਹੀਂ ਮੈਂ ਜੇਬ 'ਚ ਪਾ ਲਈ, ਮੈਂ ਲੈ ਕੇ ਗਿਆ ਸੌਦਾ ਤਾਈ, ਕਹਿੰਦੀ ਉਹਨੇ ਵੇਖਿਆ ਠਹਿਰੀ, ਕਹਿੰਦਾ ਉਹਨੇ ਆਪਣੇ ਕੰਡੇ 'ਤੇ ਤੋਲੀ, ਇੱਥੇ ਮਿਰਚਾਂ ਘੱਟ ਨੇ। ਉਹ ਮੇਰੀ ਬਾਂਹ ਫੜੀ ਤਾਂ ਬਾਬੇ ਕੋਲ ਲੈ ਕੇ ਜਾ ਰਹੀ, ਮੈਂ ਪੁੜੀ ਫੜੀ, ਮੈਂ ਦੌੜ ਲਾ ਤੀ, ਪੁੜੀ ਫੜ ਗਈ, ਵਿੱਚ ਚੁਆਨੀ ਸੁੱਟਤੀ, ਮੈਂ ਕਿਹਾ ਵਿੱਚ ਹੁਣੇ ਪੈਸੇ, ਮੈਨੂੰ ਕੀ ਪਤਾ। ਤੁਸੀਂ ਗੱਲ ਹੈ ਜਿਹਦੀ ਅੱਖਾਂ 'ਚ ਮਿਰਚਾਂ ਧੂੜਤੀਆਂ, ਧੂੜਤੀਆਂ ਤਾਂ ਸਾਫ਼ ਤੀਆਂ ਮਿਰਚਾਂ ਹੁੰਦੀਆਂ, ਸਬੂਤੀਆਂ ਨਹੀਂ, ਉਹ ਮੈਨੂੰ ਗੱਲ ਕਰਕੇ ਧੂੜੀ ਆ। ਗੁੱਡ, ਠੀਕ ਹੈ। ਉਹ ਤਾਈ ਨੇ ਮੈਨੂੰ ਫੜਿਆ, ਫਿਰ ਮੈਂ ਉੱਥੋਂ ਦੌੜ ਲਈ। ਅੱਛਾ, ਠੀਕ ਹੈ। ਯਾਨੀ ਇਹੋ ਜਿਹੇ ਕੰਮ, ਅਤੇ ਪੈਸੇ ਅਸੀਂ ਇਕੱਠੇ ਕਰਨੇ ਫਿਲਮ ਦੇ। ਅੱਛਾ, ਸਾਡੇ ਕੋਲ ਸਿਨੇਮਾ ਸੀ ਸ਼ਾਦਮਾਨ, ਫਿਰ ਨਾਸ ਸਿਨੇਮਾ ਨਜ਼ਦੀਕ, ਮਹਿਲ ਅਤੇ ਰਿਊ, ਇਹ 4 ਸਿਨੇਮੇ ਸਾਨੂੰ ਪੈਦਲ ਵਾਕ 'ਤੇ ਪੈਂਦੇ, ਇੱਥੇ ਅਸੀਂ ਜਾਣਾ ਫਿਲਮਾਂ ਵੇਖਣੀਆਂ। ਪਹਿਲਾ ਸ਼ੋਅ ਅਕਸਰ ਉਹ ਵੇਖ ਕੇ ਤਾਂ ਵੱਜ ਜਾਣਾ, ਅਸੀਂ ਫੜੇ ਨਹੀਂ ਸੀ ਜਾਂਦੇ। ਜਦੋਂ ਦੂਜਾ ਸ਼ੋਅ ਵੇਖਣਾ ਉਦੋਂ ਫੜੇ ਜਾਂਦੇ ਸੀ ਕਿ ਕਿੱਥੇ ਨੇ ਮੁੰਡਾ ਇਸ ਵੇਲੇ। ਉਦੋਂ ਮਤਲਬ ਨੈੱਟ ਕੇਬਲ ਕੁਝ ਵੀ ਨਹੀਂ ਸੀ ਹੁੰਦਾ, 8 ਵਜੇ ਤੋਂ ਬਾਅਦ 9 ਵਜੇ ਤੋਂ ਬਾਅਦ ਪੀ ਟੀ ਵੀ ਬੰਦ ਹੋ ਜਾਣਾ, ਠੀਕ ਹੈ। ਅਤੇ ਬੱਚੇ ਲੱਭਣ ਲੱਗ ਪੈਂਦੇ ਹੁੰਦੇ ਸੀ ਘਰ ਦੇ ਕਿੱਥੇ ਨੇ, ਅਤੇ ਬੜਾ ਸਕੂਨ। ਸੁਹੇਲ ਅਹਿਮਦ ਸਾਹਿਬ ਦੇ ਨਾਲ ਜਦੋਂ ਮੈਂ ਜੁੜਿਆ, ਮੇਰਾ ਖਿਆਲ ਹੈ ਕਿ ਮੈਨੂੰ ਜ਼ਿਆਦਾ ਜਿਹੜੀ ਪਹਿਚਾਣ, ਇੱਜ਼ਤ ਉਸ ਤੋਂ ਸੁਹੇਲ ਅਹਿਮਦ ਸਾਹਿਬ ਦੇ ਨਾਲ ਮਿਲੀ, ਉਹ ਮੇਰੀ ਪਹਿਚਾਣ ਬਣਾ ਗਈ ਸਭ ਤੋਂ ਜ਼ਿਆਦਾ। ਫੈਸਲਾਬਾਦ ਤੋਂ ਲਾਹੌਰ ਆ ਕੇ ਇੱਥੇ ਆਪਣਾ ਇੱਕ ਮੁਕਾਮ ਬਣਾਉਣਾ, ਉਹਦੀ ਕੋਈ ਸਟਰਗਲ, ਕੋਈ ਵਾਕਿਆ? ਉਹਦੀ ਵੀ ਸਟਰਗਲ ਭਾਅ ਜੀ, ਇਸੇ ਤਰ੍ਹਾਂ ਹੀ ਕਿ ਫੈਸਲਾਬਾਦ ਮਾਸ਼ਾਅੱਲਾ ਜਿੰਨਾ ਕੰਮ ਮੈਂ ਕੀਤਾ, ਅੱਲਾ ਨੇ ਕਰਮ ਕੀਤਾ, ਉਹ 'ਚ ਪਹਿਚਾਣ ਇੰਨੀ ਬਣੀ ਕਿ ਫੈਸਲਾਬਾਦ ਵਾਸਤੇ ਕਿਧਰੇ ਵੀ ਬੈਠਿਆਂ ਟੀਮ ਬਣਦੀ ਸੀ ਨਾ, ਜੀ ਜੀ, ਤੂੰ ਕਹਿੰਦੇ ਫੈਸਲਾਬਾਦ ਤੋਂ ਕਿਹਦਾ ਸਖਾਵਤ ਨਾਦ ਲਿਖ ਲਓ। ਬਿਲਕੁਲ ਸਹੀ। ਆਲਮ ਚੰਨਾ ਸਾਹਿਬ ਅੱਲਾ ਜਿੰਨਾ ਨੇ ਸਹੀ ਕਰੇ, ਉਹ ਡਰਾਮਾ ਕਰਨਾਇਕ ਸਿੰਧ ਤੋਂ, ਹਾਲੇ ਕਰਾਚੀ ਦੇ ਲੋਕ ਹੋ ਸਕਦਾ ਏਡੇ ਸਾਨੂੰ ਨਾ ਉੱਥੇ ਜਾਣਦੇ ਹੋਣ, ਲੇਕਿਨ ਉਹਨਾਂ ਨੇ ਕਿਹਾ ਜੀ ਇਹ ਫੈਸਲਾਬਾਦ ਡਰਾਮਾ ਕਰਨਾ, ਉੱਥੋਂ ਮੁੰਡਾ ਕਿਹੜਾ ਪਾਉਣਾ, ਉਹਨੇ ਕਿਹਾ ਜੀ ਉਹ ਸਖਾਵਤ ਨਾਲ, ਮੇਰਾ ਨਾਮ ਉੱਥੋਂ ਲਿਖ ਕੇ ਆਲਮ ਚੰਨਾ ਸਾਹਿਬ। ਆਲਮ ਚੰਨਾ ਸਾਹਿਬ ਜਿਹੜੇ ਹਾਈਟ ਇਜ਼ ਦ ਵਰਲਡ ਰਿਕਾਰਡ ਸੀ ਉਹਨਾਂ ਦਾ, ਸਾਡੇ ਪਾਕਿਸਤਾਨ ਔਰ ਅੱਜ ਵੀ ਤਾਰੀਖ 'ਚ ਉਹਨਾਂ ਦਾ ਨਾਮ ਜ਼ਿੰਦਾ ਹੈ। ਉਹ ਜਿਹੜੇ ਉਹ ਜਦੋਂ ਆਏ ਨੇ ਮੈਨੂੰ ਮਿਲਣ, ਬਕਾਇਦਾ ਮੈਨੂੰ ਕਹਿੰਦੇ ਬੁਲਾਓ ਉਹਨੂੰ ਉਹਦੇ ਘਰ ਚੱਲੀਏ, ਮੈਨੂੰ ਕਹਿੰਦੇ ਉੱਥੇ ਆ ਜਾ, ਮੈਂ ਕਿਹਾ ਇੱਥੇ ਹੀ ਆਉਣਾ ਘਰ ਨਾ, ਮੁੜ ਕੇ ਮੈਂ ਕੱਲ੍ਹ ਢਾ ਕੇ ਤੁਹਾਨੂੰ ਅੰਦਰ ਨਾ। ਇੱਕ ਭਾਅ ਜੀ ਜਿਹੜਾ ਮੈਨੂੰ ਆਪਣੇ ਆਪ 'ਚ ਨਜ਼ਰ ਆਇਆ ਨਾ, ਉਹ ਇਹ ਵੀ ਕਿ ਮੈਂ ਕੋਸ਼ਿਸ਼ ਕੀਤੀ ਕਿ ਮੈਂ ਕਿਸੇ ਨੂੰ ਚੰਗਾ ਭਾਵੇਂ ਨਾ ਲੱਗਾ, ਲੇਕਿਨ ਇਹ ਵੀ ਕਿਸੇ ਨੂੰ ਬੁਰਾ ਨਾ ਲੱਗਾ, ਬੁਰਾ ਨਾ ਲੱਗਾ। ਇਹ ਇਸ ਮੈਂ ਕਾਮਯਾਬ, ਇਸ ਗੱਲ 'ਚ ਆਪਣੇ ਵੱਲੋਂ ਮੈਂ ਆਪ ਕਾਮਯਾਬ ਰਿਹਾ, ਕਿਉਂਕਿ ਮੇਰਾ ਕੋਈ ਵੀ ਵੱਡਾ ਕੋਈ ਵੀ ਸੀਨੀਅਰ ਮੇਰੇ ਕੋਲੋਂ ਤੰਗ ਨਹੀਂ ਹੋਇਆ, ਕੋਈ ਆਵਾਜ਼ਾਰ ਨਹੀਂ ਹੋਇਆ, ਬਿਲਕੁਲ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਚੱਲ ਹੋਏ ਇੱਧਰ ਨੂੰ ਨਹੀਂ ਆਉਣਾ ਤੂੰ।